हाँ जी, ते जुतियां जी ना सारियां जोड़तियां, बच्चियां ली जी ना एल डिजाइन जी जोड़ते 12 पीस जी ने लेके आए से, और 6 पीस जी ना ए बच्चियां ली जी लाए से, भी लाल कलर से हूं जी ना बहुत ही ज्यादा जी ना खूबसूरत लग रही है दुकान, वेरी नाइस लग। चल इन चावल पक गए? हां जी चावल गए ना। हां चल के जी। और ए ले जी ना तेल, कोई नूर तेल पाए ने ना? हां कोई नूर तेल जी ना आ गया, और तेल की बोतल जी ना बच गई सी एक, चार जेड़ना होर लेके जेड़ना आया। हां जी, ते समान ले लिया, सिर्फ जेड़ना पत्ती ले आ चीनी, मैं जे सुबह फर्स्ट टाइम दी पई है, फिर जेड़ना ले लवांगे कल जी। बिस्मिल्लाहिर्रहमानिर्रहीम, अस्सलाम वालेकुम, दुआ करना मेरे तमाम बैंड दे जिथे रहे खुश रहन, बाद रहन, हमेशा से मुस्कुराते रहन, अल्हम्दुलिल्लाह मैं बिल्कुल ठीक ठाक हाँ। हाँ जी, तो असं भी जेना घरों जेना निकल आए जल्दी ना जेना, विलाग भी जेना रस्ते भी जेना शुरू कर रहे हैं, भाई और भी जेना नाल ने, असं जेना चले हैं शहर, क्योंकि दुकान से जेना समान जेना वो लैन चले हैं, कोई जुतियां लैनिया ने, दूसरा जेना कोई जरनल का समान वगैरह जेना वो लैना, काफ़ी सारी चीज़ा वगैरह जेन लैनिया, तो इनशाला सारे बैंड भाई ने शेयर करना, असं जेना निकल रहे हैं, चलिए भाई जान शहर पहुंच के, और जेड़ी जेड़ी शॉपिंग करनी सारे भैन भाइय ने जी शेयर करा कि यह चीज जी ने ली है, शहर जेड़ असं पहुंच गया, और असं बाजार जाना समान फिर पहले जो सोच रहे कि जुतियां जी ना वो लैके आवेंगे, जुतियां लैके उस बाद चल के जरनल का समान लेवे, लैनिया तो सारिया जुतियां, लेकिन सारा समान मैं थोड़ा थोड़ा दुकान तो लै लिया ना, ताकि जो सारे दुकान जी ना जुतियां हो जाए। शहर जेड़ा असं पहुंच गए, सब तो पहले जेड़ा असं लै रहे जुतियां, और कलर जेड़ा पसंद कर रहे, डिजाइन जेड़ा किहो जे जेड़ा लईए, पहला जेड़ा इत्थे डिजाइन पिया सी जेड़ा पहले लैके गया सी, इहदे नाल दा लैके गया सी, लेकिन वो कलर हो रहा, तो इस करके वो हुण कलर नहीं लैने, मुख्तलिफ कलर वगैरह जेड़े लैने, कुछ बच्चों की जेड़ा जुतियां वो लैनिया ने, और कलर वगैरह तो जेड़ा काफ़ी सारे जेड़ा खूबसूरत जेड़ा पै ने, लेकिन जिन्हें कोई ए वाली जेड़ा सोच रहे जेड़ा जेंट्स जेड़ी ना ए वाली जुत्ती लैके चलीए, क्यों भाई आ अपना जेंट्स चाहे ना जुत्ती लैके चलीए, छोटे बड़े पैर ए ले, हाँ छोटे जेड़ना बच्चियों के बूट जुत्ती जेड़ना लैनी है, आप इन्हें 24 पीस मिलेंगे ने सैट दे 24, बाकी वड्डियां दे तो 6 पीस दे सैट होंगे ना, वही ना, और यह जेड़ना होलसेल रेट वाली दुकान है जिथे जेड़ना मतलब कि दुकाना वास्ते जेड़ना बेचने वास्ते जेड़ मिलते हैं, ए मैं सोच रहा कि बंदे वास्ते ए सेट एक ला लीजिए, जुत्ती अच्छी भी है, क्योंकि जो मैं पहले वाली लैके गया सी तकरीबन उन्होंने 4-5 महीने हो गए, खराब नहीं हुई, चाहे पानी च पाओ जिते पाओ, है ठीक है डिजाइन है, सोहना ही लग रहा नहीं, हाँ हाँ ठीक है, हाँ एक सैट जेड़ा ना ए लै लें, इन्हें 6 पीस मिलेंगे, हाँ सर ठीक है, और फिलहाल जेना होर देखने हैं, दिल तो करता भी काफ़ी सारे जो लै लिया एवं ही, इंशाल्लाह एक दिन इन्ना साड़ी दुकान जेना फुल भरी हुई होगी जुतियां ना, टाइम लगेगा ऐसा आस्ता जेना, फिर इंशाल्लाह जेना भरी जाएगी दुकान, बाकी डिजाइन सारे जेना इधरली साइड तो जेना बहुत ज़्यादा खूबसूरत है, हूँ इतने सारे भैन भाइय ने मैं ही नहीं कर कह सकता भी कमेंट करके दसो कि जुत्ती लेनी, क्योंकि इन्ने ज्यादा डिजाइन जेड़ा इतने लगे हुए हैं, और असं जेड़ा डिसाइड कर ली, फिलहाल तो दो ही डिसाइड किए ने, एक सैट जेड़ा ना ए लैना छोटे बच्चियों का, तो दूसरे जेड़ा ए ला सैट जेड़ना एक असं जेड़ा पसंद किया, ए ला हाँ ए जुत्ती जेड़ना अच्छी आ, फिलहाल पसंद कर ली जुतियां जी लै लगी, जुतियां पहले लैके फिर जाना चल के जनरल का समान लैना, कुछ क्रीमा वगैरह जी नो लैनिया, मेहंदी लैनी है नाल जाना, फिर दूसरे जेना लैने ने असं जेना कोई शैंपू वगैरह हो गए, तेल वगैरह हो गए, यह जी चीज़ा जी लैनिया ने, दूसरी दुकान आ गए, उधरों जो कलर वगैरह जो पसंद आए पैक करा ले, इधरली साइड से जेड़ा आ गया, इतों दो कलर जो पसंद किए ने, एक ओला एक कलर जेड़ा ए ला, जुत्ती जेड़ा वधिया लग रही है, और काफ़ी सारे जेड़ा डिजाइन ने लै जावे आस्ता आस्ता दुकान जी, तो पहला पहला जेड़ा सारा समान जेड़ा दुकान जेड़ा असं पूरा मुकम्मल करना, क्योंकि तो पहला पहले जेड़ा आप जुतियां पूरी करनिया ना, महंगी भी सस्तियां भी सारी हर किस्म की बच्चे वाली भी जेड़ना, क्योंकि बच्चे वाला पहले जेड़ना जेंट्स सैट लैके असं इस लेडीज जेड़ बच्चे वाला सैट जेड़ा लैके जा रहे हैं,
ਕਾਫੀ ਸਾਰਾ ਜਿਹੜਾ ਲੈਣ ਵਾਲੇ ਕੋਈ ਹਿਸਾਬ ਕਿਤਾਬ ਲੈਣਾ ਵੀ ਮੋਟਰਸਾਈਕਲ ਦਾ ਸਮਾਨ ਜਾਵੇਗਾ ਜਾਂ ਫਿਰ ਜਿਹੜਾ ਤੂੰ ਬੱਸ ਜਾਂ ਕੋਚ ਦੀ ਛੱਤ ਉੱਪਰ ਜਿਹੜਾ ਲੋਡ ਕਰ ਦੇਵਾਂਗੇ। ਹਾਂਜੀ ਅਤੇ ਸਾਰੇ ਸਮਾਨ ਦੀ ਜਿਹੜਾ ਸ਼ੋਪਿੰਗ ਹੋ ਗਈ, ਸਾਰਾ ਸਮਾਨ ਜਿਵੇਂ ਪੈਕ ਹੋ ਗਿਆ, ਸਾਰੀਆਂ ਜਿਹੜੀਆਂ ਜੁੱਤੀਆਂ ਨੇ ਉਹ ਰੈਦਲਾ ਸਮਾਨ ਜਿਹੜਾ ਲਿਆ, ਜਰਨਲ ਦਾ ਕਰੀਮਾਂ ਵਗੈਰਾ, ਤੇਲ ਵਗੈਰਾ, ਸ਼ੈਂਪੂ ਵਗੈਰਾ, ਉਹ ਸਾਰੀ ਚੀਜ਼ਾਂ ਜਿਹੜੀਆਂ ਲਈਆਂ ਨੇ। ਔਰ ਇਹ ਜਿਹੜਾ ਮੁਖਤਲਿਫ ਸਾਰੇ ਡਿਜ਼ਾਇਨ ਜਿਹੜਾ ਜੁੱਤੀਆਂ ਦੇ ਨੇ, ਕੁਝ ਜੈਂਟਸ ਨੇ, ਕੁਝ ਲੇਡੀਜ਼ ਨੇ, ਕੁਝ ਬੱਚਿਆਂ ਦੀਆਂ ਨੇ, ਸਾਰੀਆਂ ਜਿਹੜੀਆਂ ਬਾਈ ਨੂੰ ਪੈਕ ਕਰਕੇ ਦੇ ਰਹੇ ਨੇ। ਔਰ ਹੁਣ ਦੇਖਦੇ ਹਾਂ ਮੋਟਰਸਾਈਕਲ 'ਤੇ ਆਸਾਨੀ ਨਾਲ ਚਲੇ ਗਏ ਤਾਂ ਠੀਕ ਹੈ ਨਾ, ਫਿਰ ਜਿਹੜੇ ਨੂੰ ਬੱਸ ਦੀ ਛੱਤ ਜਿਹੜਾ ਰੱਖਣਾ ਪੈਣਾ ਜੀ। ਅਤੇ ਸਾਰਾ ਸਮਾਨ ਲੈ ਕੇ ਸ਼ਹਿਰ 'ਚ ਜਿਹੜਾ ਨਿਕਲ ਆਇਆ, ਇੱਥੇ ਜਿਹੜਾ ਰੁਕਿਆ ਰੇਡੀ 'ਤੇ ਮੈਂ ਕਿਹਾ ਜਿਹੜਾ ਬਰਗਰ ਇੱਕ ਖਾ ਲਵੀ, ਕਾਫੀ ਸਾਰੇ ਜਿਹੜਾ ਭੁੱਖ ਲੱਗੀ, ਕਿਉਂਕਿ ਰੋਟੀ 'ਤੇ ਜਿਹੜਾ ਲੇਟ ਹੋ ਜਾਣੀ ਹੈ, ਰੋਟੀ ਮੈਂ ਕਿਹਾ ਸ਼ਾਮ ਨੂੰ ਘਰੋਂ ਚੱਲ ਕੇ ਖਾ ਲਵਾਂਗੇ, ਅਤੇ ਇੱਥੋਂ ਜਿਹੜਾ ਬਰਗਰ ਹੀ ਇੱਕ ਜਿਹੜਾ ਖਾ ਲੈਂਦੇ ਹਾਂ, ਕਿਉਂਕਿ ਸਵੇਰੇ ਅਸੀਂ ਨਿਕਲਿਆ ਤਕਰੀਬਨ ਜਿਹੜਾ 10:00 ਦਾ ਟਾਈਮ ਆ, ਹੁਣ ਟਾਈਮ ਹੋ ਰਿਹਾ 3:30 ਦਾ, ਔਰ ਕੋਈ ਸ਼ਾਇਦ ਕੁਝ ਖਾਧੀ ਪੀਤੀ ਪਹਿਲੇ ਸਾਰਾ ਜਿਹੜਾ ਸਮਾਨ ਵਗੈਰਾ ਜਿਹੜਾ 7-8 ਦੁਕਾਨਾਂ ਤੋਂ ਜਿਹੜਾ ਫਿਰ ਕੇ ਜਿਹੜਾ ਸ਼ਹਿਰ 'ਚ ਲਿਆ। ਮੈਂ ਹੁਣ ਬਰਗਰ ਖਾਣਾ, ਬਰਗਰ ਖਾ ਕੇ ਫਿਰ ਇਨਸ਼ਾਅੱਲਾ ਸੁਣੇ ਲੰਗ ਯਾਦ ਕਰਕੇ ਅਸੀਂ ਨਿਕਲਦੇ ਹਾਂ। ਸਫ਼ਰ ਵੀ ਸਾਡਾ ਤਕਰੀਬਨ 1 ਘੰਟੇ ਕਦਾ ਹੈ, ਕਿਉਂਕਿ ਆਸਤੇ ਆਸਤੇ ਜਿਹੜਾ ਜਾਣਾ। ਹਾਂਜੀ ਤਾਂ ਅਲਹਮਦੁਲਿਲਾ ਗਰੇ ਜਿਹੜਾ ਅਸੀਂ ਪਹੁੰਚਿਆ, ਦੂਸਰਾ ਕਾਟਨ ਜਿਹੜਾ ਅੰਦਰ ਰੱਖ ਲਿਆ ਦੁਕਾਨ ਦੇ, ਦੁਕਾਨ ਖੋਲ੍ਹ ਕੇ ਔਰ ਸਾਰੀ ਜੁੱਤੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਹਾਂ। ਪਹਿਲੇ ਜਿਹੜਾ ਪਾਣੀ ਪੀ ਲਵੀ, ਔਰ ਬਹੁਤ ਜ਼ਿਆਦਾ ਅਸੀਂ ਮੁਸ਼ਕਿਲ ਨਾਲ ਜਿਹੜਾ ਪਹੁੰਚਿਆ। ਅੱਧੇ ਰਸਤੇ ਬਾਈ ਹੋਰਾਂ ਨੇ ਮੋਟਰਸਾਈਕਲ ਚਲਾਇਆ, ਅੱਧੇ ਰਸਤੇ ਜਿਹੜਾ ਮੋਟਰਸਾਈਕਲ ਮੈਂ ਚਲਾਇਆ, ਕਿਉਂਕਿ ਬੋਰਾ ਜਿਹੜਾ ਕਾਫੀ ਸਾਰਾ ਔਖਾ ਹੋਇਆ। ਮੈਂ ਆਖਿਆ ਰਿਕਸ਼ਾ ਲੈਣ ਆਖੀ, ਤਾਂ ਉਹਨੇ 2,000-2,500 ਜਿਹੜਾ ਕਿਰਾਇਆ ਮੰਗ ਲੈਣਾ, ਇੰਨਾ ਫਿਰ ਜਿਹੜਾ ਇਹੀ ਕੁਝ ਜਿਹੜਾ ਸਾਰੇ ਸਮਾਨ 'ਚ ਸਾਨੂੰ ਪ੍ਰੋਫਿਟ ਬਚਣੀ ਆ, ਇਸ ਕਰਕੇ ਜਿਹੜਾ ਫਿਰ ਅਸੀਂ ਮੋਟਰਸਾਈਕਲ ਦੀ ਥੋੜ੍ਹਾ ਜਿਹਾ ਖਿਆਈ ਹੋਈ ਹੈ, ਲੇਕਿਨ ਪਹੁੰਚ ਆਏ ਹਾਂ। ਔਰ ਬੇਗਮ ਹੀ ਜਿਹੜਾ ਲਿੰਬ ਰਹੀ ਆ ਤੰਦੂਰ, ਅੱਜ ਸਾਰੇ ਦਿਹਾੜੀ ਤੁਹਾਨੂੰ ਕਾਫੀ ਸਾਰੀ ਮਿਹਨਤ ਕਰਨੀ ਪਈ ਹੈ। ਮੂੰਗਾ ਨੀ ਮਾਰਨਾ, ਮੂੰਗਾ 2 ਦਫ਼ਾ ਮਾਰਿਆ, 3 ਦਫ਼ਾ 3 ਦਫ਼ਾ ਮੂੰਗਾ। ਹਾਂ ਚਲੋ ਇਹ ਤੰਦੂਰੀ ਜਿਹੜੀ ਲਿੰਬ ਕੇ ਮੁਕੰਮਲ ਕਰਨ, ਪਰ ਹੋਰ ਟੋਇਆ ਕੋਈ ਨੀ ਬਚਿਆ, ਆਖਰੀ ਆ। ਚਲੋ ਉਮੇਦ ਤਾਂ ਹਵਾ ਚੱਲੀ ਰਹੀ ਆ, ਕੁਛ ਤੰਦੂਰੀ ਜਿਹੜੀ ਸੁੱਕ ਵੀ ਗਈ, ਸਵੇਰੇ ਆਪਣੀ ਨਿਕਲ ਜਾਣੀਆਂ ਨੇ ਨਾ। ਹਾਂ ਕਸਟਮਰ ਹੁਣ ਵੀ ਆਏ ਖੜੇ ਹਨ, ਲੇਕਿਨ ਜਿਹੜਾ ਆਪਣੇ ਕੋਲ ਤੰਦੂਰੀ ਕੋਈ ਨੀ ਆਈ। ਹਾਂ ਕਿਉਂਕਿ ਹੁਣ ਜਿਹੜਾ ਆਇਆ ਹੀ ਆ ਨਾ, ਤੇ ਗਾਹਕ ਇੱਕ ਜਿਹੜਾ ਆਇਆ, ਉਹਨਾਂ ਨੇ ਡਰਮ ਵਾਲੀ ਤੰਦੂਰੀ ਜਿਹੜੀ ਲੈਣੀ ਸੀ, ਆਪਾਂ ਡਰਮ ਵਾਲਾ ਟੋਇਆ ਹੀ ਸਵੇਰੇ ਜਿਹੜਾ ਬਣਾਉਣਾ। ਚਲੋ ਤੰਦੂਰੀ ਕੰਪਲੀਟ ਕਰ ਲਿਆ ਅਸੀਂ, ਚੱਲ ਕੇ ਜਿਹੜਾ ਸਮਾਨ ਵਗੈਰਾ ਜਿਹੜਾ ਅਸੀਂ ਉਹ ਜੋੜਨੇ ਆ, ਤੇ ਫਿਰ ਤੈਨੂੰ ਦਿਖਾਉਂਦੇ ਆ, ਠੀਕ ਹੈ ਨਾ? ਅਗਾਂ ਦੁਕਾਨ 'ਚ ਆ ਜਾਈ, ਹੱਥ ਧੋ ਕੇ, ਠੀਕ ਹੈ? ਉਹ ਚੱਲ ਕੇ ਜਿਹੜਾ ਸਾਰੇ ਭੈਣ ਭਾਈਆਂ ਦੀ ਜਿਹੜਾ ਸਮਾਨ ਸ਼ੇਅਰ ਕਰਨੇ ਆ, ਕਿਹੜੀ ਕਿਹੜੀ ਜਿਹੜੀ ਅਸੀਂ ਸ਼ੋਪਿੰਗ ਕੀਤੀ ਆ। ਹਾਂਜੀ ਅਤੇ ਦੁਕਾਨ ਜਿਹੜਾ ਮਾਸ਼ਾਅੱਲਾ ਖੋਲ੍ਹ ਲਈ, ਔਰ ਸਮਾਨ ਵਗੈਰਾ ਜਿਹੜਾ ਸਾਰਾ ਬਾਈ ਜਿਹੜਾ ਬਾਹਰ ਕੱਢ ਲਿਆ, ਇਹ ਲੈ ਸ਼ੈਂਪੂ ਵਗੈਰਾ ਜਿਹੜਾ ਕਾਫੀ ਸਾਰੇ ਗਾਹਕ ਜਿਹੜਾ ਪੁੱਛਦੇ ਸੀ, ਲੇਕਿਨ ਜਿਹੜਾ ਮੁੜ ਜਾਂਦੇ ਸੀ, ਹੁੰਦੇ ਕੋਈ ਨਹੀਂ ਸੇਫ, ਤੇ ਜਿਹੜਾ ਕਰੀਮ ਦਾ ਜਿਹੜਾ ਡੱਬਾ ਹੈ ਲੈਣ ਦਾ, ਫੀਡਰ ਜਿਹੜਾ 6 ਇਹ ਲੈਣ ਦੇ, ਕਾਫੀ ਸਾਰਾ ਸਮਾਨ ਆ ਜੋੜ ਕੇ ਫਿਰ ਜਿਹੜਾ ਦਿਖਾਉਂਦੇ। ਔਰ ਇਹ ਲੈ ਜਿਹੜਾ ਤੇਲ, ਕੋਈ ਨੂਰ ਤੇਲ ਪਾਏ ਨੀ ਨਾ, ਕੋਈ ਨੂਰ ਤੇਲ ਜਿਹੜਾ ਆ ਗਿਆ, ਔਰ ਤੇਲ ਦੀ ਬੋਤਲ ਜਿਹੜਾ ਬਚ ਗਈ ਸੀ 1, 4 ਜਿਹੜਾ ਹੋਰ ਲੈ ਕੇ ਜਿਹੜਾ ਆਇਆ। ਔਰ ਸਾਰਾ ਸਮਾਨ ਜੁੱਤੀਆਂ ਦੇ ਜਿੰਨੀਆਂ ਡਿਜ਼ਾਈਨ ਵਗੈਰਾ ਨੇ ਬੋਰੇ 'ਚ ਖੋਲ੍ਹ ਕੇ ਸੀ ਡੱਬੇ ਜਿਹੜਾ ਰੱਖ ਲਏ ਨੇ, ਹੁਣ ਜਿਹੜਾ ਡੱਬਿਆਂ 'ਚ ਕੱਢ ਕੇ ਜਿਹੜਾ ਜੋੜ ਕੇ ਜਿਹੜਾ ਸਾਰੀਆਂ ਜੁੱਤੀਆਂ ਜਿਹੜਾ ਇੱਥੇ ਕਰਕੇ ਜਿਹੜਾ ਰੱਖ ਲੈਂਦੇ ਹਾਂ। ਦੂਆ ਸਮਾਨ ਵਗੈਰਾ ਜਿਹੜਾ ਫਿਲਹਾਲ ਜਿਹੜਾ ਮੈਂ ਸੋਚ ਰਿਹਾ, ਸਾਰਾ ਦੁਕਾਨ 'ਤੇ ਸਮਾਨ ਵਗੈਰਾ ਜਿਹੜਾ ਜੋੜ ਕੇ ਉਸ ਤੋਂ ਬਾਅਦ ਜਿਹੜਾ ਸਾਰੇ ਭੈਣ ਭਾਈਆਂ ਨੂੰ ਜਿਹੜਾ ਦਿਖਾ ਦੇਣਾ। ਔਰ ਬੇਗਮ ਵੀ ਜਿਹੜਾ ਇੱਧਰ ਬਣਾ ਰਹੀ ਹੈ ਚਾਵਲ, ਮੈਂ ਘਰੇ ਆ ਸੁਕੋ ਨੇ, ਆਟਾ ਜਿਹੜਾ ਖਤਮ ਹੋਇਆ ਸੀ, ਦਾਣੇ ਜਿਹੜਾ ਪਿਵਾਣੇ ਆ, ਲੇਕਿਨ ਚਲੋ ਸਵੇਰੇ ਜਿਹੜਾ ਪਿਵਾ ਲਵਾਂਗੇ। ਔਰ ਹੁਣ ਪੱਕ ਰਿਹਾ ਆਲੂ ਮਟਰਾਂ ਵਾਲਾ ਜਿਹੜਾ ਪੁਲਾਓ, ਔਰ ਮੈਂ ਵੀ ਜਿਹੜਾ ਉਹਦੇ ਸੈਟਿੰਗ ਵਗੈਰਾ ਜਿਹੜਾ ਕਰਾ ਰਿਹਾ, ਉੱਥੋਂ ਸਮਾਨ ਵਗੈਰਾ ਜਿਹੜਾ ਜੋੜ ਕੇ ਮੈਂ ਕਿਹਾ ਸਾਰੇ ਭੈਣ ਭਾਈਆਂ ਨੂੰ ਦਿਖਾਉਣਾ ਵੀ ਕਿਹੜਾ ਕਿਹੜਾ ਸਮਾਨ ਹੈ, ਸਾਰਾ ਪਹਿਲ ਜੋੜ ਵੀ ਵਾਲੀ 1-2 ਘੰਟੇ ਜਿਹੜਾ ਹੋਰ ਲੱਗ ਜਾਣੇ ਨੇ ਸਮਾਨ ਜੋੜਦਿਆਂ। ਹਾਂ ਨਹੀਂ ਜੋੜ ਲਵਾਂਗੇ ਸਾਰਾ ਸਮਾਨ ਸੈਟਿੰਗ ਕਰਨੀ ਨਾ, ਨਹੀਂ ਤੂੰ ਚਾਵਲ ਪਕਾ ਲੈਣ ਤੇ ਜੁੱਤੀਆਂ ਫਿਰ ਆਣ ਕੇ ਜਿਹੜਾ ਵੇਖ ਲੈ। ਚਲੋ ਠੀਕ ਹੋ ਗਿਆ, ਔਰ ਮੈਂ ਵੀ ਜਿਹੜਾ ਚੱਲਾਂ ਪਾਣੀ ਪੀਣ ਵਾਸਤੇ, ਮੈਂ ਵੀ ਜਿਹੜਾ ਆਇਆ ਸੀ ਤੇ ਪਾਣੀ ਪੀ ਕੇ ਤੇ ਚੱਲੇ ਆ, ਚੱਲ ਕੇ ਜਿਹੜਾ ਸਾਰੀ ਦੁਕਾਨ ਜਿਹੜੀ ਨੂੰ ਜੋੜਨੇ ਆ। ਹਾਂਜੀ ਤੇ ਸਮਾਨ ਜਿਹੜਾ ਤਕਰੀਬਨ ਕੁਛ ਜੋੜ ਲਿਆ, ਅਗਲੀ ਸਾਈਡ ਤੇ ਜਿਹੜਾ ਸ਼ੈਂਪੂ ਜਿਹੜਾ ਉਹ ਜੋੜੇ ਨੇ, ਛੋਟੇ ਪਹਿਲੇ ਆਇਆ ਸੀ, ਵੱਡੇ ਜਿਹੜਾ ਹੁਣ ਲੈਣ ਦੇ ਸ਼ੈਂਪੂ, ਔਰ ਕੁਝ ਜਿਹੜਾ ਫੇਸ ਵਾਸ਼ ਜਿਹੜਾ ਇਹ ਲੈ ਕੇ ਆਇਆ ਸੀ, ਔਰ ਤੇਲ ਜਿਹੜਾ ਖਤਮ ਹੋਏ ਸੀ, ਕੋਈ ਨੂਰ ਉਹ ਲੈ ਕੇ ਆਇਆ, ਜਿਹੜੇ ਲੈਸਾਂ ਦੇ ਕਲਰ ਜਿਹੜਾ ਸ਼ਾਰਟ ਸੀ ਨਾ ਉਹ ਵਾਲੇ ਜਿਹੜਾ ਲੈਸਾਂ ਦੇ ਕਲਰ ਵਗੈਰਾ ਜਿਹੜਾ ਇਹ ਲੈ ਕੇ ਆਇਆ, ਤਕਰੀਬਨ ਜਿਹੜੇ 10-12 ਗੁੱਛੀਆਂ ਜਿਹੜੀਆਂ ਇਹ ਨੇ, ਕੁਝ ਜਿਹੜੇ ਪਲਟੇ ਵਗੈਰਾ ਨੇ।
ਔਰ ਬਾਕੀ ਜੁੱਤੀਆਂ ਤਾਲੀ ਤੱਕ ਉਵੇਂ ਹੀ ਪਈਆਂ ਨੇ ਹੁਣ ਕਿੱਲਾਂ ਨਾਲ ਲਾ ਕੇ ਇੱਥੇ ਜਿਹੜੀ ਇੰਝ ਕਰਕੇ ਜਿਹੜੀ ਜੁੱਤੀ ਨਾਲ ਕਿੱਲ ਲਾ ਕੇ ਤਾਂ ਇੱਥੇ ਨਾਲ ਨਾਲ ਜਿਹੜੀ ਟੰਗਦੇ ਮੈਂ ਵੈਸੇ ਜਿਹੜੇ ਨਾਲ ਮਾਰੀ ਵਗੈਰਾ ਤੇ ਜਿਹੜੀ ਨਾਲ ਬਣੀ ਹੋਈ ਕੋਈ ਨਹੀਂ ਵੀ ਉਵੇਂ ਸਾਦਾ ਦੀਵਾਰ ਹੋਵੇ ਨਾ ਵੀ ਜਿਵੇਂ ਕਿਹਾ ਸੀ ਇਧਰਲੀ ਸਾਈਡ ਤੇ ਬਾਰੀਆਂ ਨਾ ਨਾ ਬਣੀ ਹੋਈ ਹੁੰਦੀਆਂ ਸਾਦਾ ਦੀਵਾਰ ਹੁੰਦੀ ਤਾਂ ਉਹਦੇ ਉੱਪਰ ਜਿਹੜੀ ਨਾਲ ਕਿੱਲਾਂ ਨਾਲ ਪੱਟੀਆਂ ਨਾਲ ਜਿਹੜੀ ਨਾਲ ਸਾਰੀਆਂ ਜੁੱਤੀਆਂ ਲੱਗ ਜਾਵੇ ਨਾ ਹਾਂਜੀ ਤੇ ਜੁੱਤੀਆਂ ਜਿਹੜੀ ਨਾਲ ਸਾਰੀਆਂ ਇਧਰਲੀ ਸਾਹਮਣੇ ਫਰੰਟ ਵਾਲੀ ਅਲਮਾਰੀ ਵਾਲੀ ਜਿਹੜੀਆਂ ਜੋੜ ਕੇ ਰੱਖਤੀਆਂ ਮੈਂ ਹੁਣ ਸਾਰੇ ਬੈਂਡ ਤੋਂ ਦਿਖਾ ਦਿੰਦੇ ਹਾਂ ਵੀ ਕਿਹੜੀਆਂ ਜੁੱਤੀਆਂ ਜਿਹੜੀ ਨਾਲ ਲੈ ਕੇ ਆਇਆ ਔਰ ਇਹ ਵਾਲੀ ਜੁੱਤੀਆਂ ਦੇ ਜਿਹੜੇ ਡਿਜ਼ਾਇਨ ਜਿਹੜੇ ਨਾਲ ਕਾਫੀ ਸਾਰੇ ਜਿਹੜੇ ਨਾਲ ਪਿਆਰੇ ਨੇ ਔਰ ਇਹ ਦੋ ਸੈੱਟ ਨੇ ਛੇ ਪੀਸ ਇਹਦੇ ਤੇ ਛੇ ਪੀਸ ਇਹਦੇ ਇਹ ਜਿਹੜੇ ਨਾਲ ਲਾਲ ਇਹ ਚ ਨੇ ਇਹਦੇ ਫੁੱਲ ਲਾਲ ਆ ਇਹਦੇ ਜਿਹੜਾ ਮਲਟੀ ਲਾਲ ਆ ਤੇ ਇਹ ਵਾਲਾ ਸਾਹਮਣੇ ਜਿਹੜੇ ਨਾ ਇੱਕ ਬਲੈਕ ਜਿਹੜੇ ਨਾਲ ਲੈ ਕੇ ਆ ਕਿਉਂਕਿ ਅੱਛੀਆਂ ਜੁੱਤੀਆਂ ਲੈ ਆਉਂਦੀਆਂ ਦੂਸਰੀਆਂ ਲੋਕਲ ਜਿਹੜੀ ਨਾ ਕੋਈ ਨੀ ਲੈ ਆਉਂਦੀ ਸਾਰੀਆਂ ਜੁੱਤੀਆਂ ਜਿਹੜੀ ਅੱਛੀਆਂ ਲੈ ਆਉਂਦੀਆਂ ਨੇ ਇਸ ਕਰਕੇ ਥੋੜੀਆਂ ਆਈਆਂ ਨੇ ਤੇ ਇਹਦੀ ਸਾਈਡ ਤੇ ਜਿਹੜੀ ਨਾ ਇਹ ਵਾਲੀ ਜੁੱਤੀ ਜਿਹੜੀ ਨਾ ਅੱਛੀ ਲੈ ਆਉਂਦੀ ਆ ਔਰ ਇਹ ਵਾਲੀ ਜੁੱਤੀ ਜਿਹੜੀ ਸਭ ਤੋਂ ਅੱਛੀ ਜਿਹੜੀ ਨਾ ਉਹ ਵਾਲੀ ਜਿਹੜੀ ਲੈ ਆਉਂਦੀ ਆ ਔਰ ਇਹਦੀ ਸਾਈਡ ਤੇ ਸਾਰੀਆਂ ਜੁੱਤੀਆਂ ਵਗੈਰਾ ਜਿਹੜੀ ਜੋੜ ਕੇ ਲੇਡੀਜ਼ ਇਸ ਇੱਕ ਸਾਈਡ ਤੇ ਜੈਂਟਸ ਜਿਹੜੇ ਨੇ ਇੱਕ ਸਾਈਡ ਤੇ ਜੋੜ ਕੇ ਰੱਖ ਦਿੰਦੇ ਆ ਔਰ ਲੈਸਾਂ ਜਿਹੜੀ ਲੈ ਆਉਂਦੀਆਂ ਨੇ ਇਹ ਵੀ ਜਿਹੜੀ ਨਾ ਇਹਦੀ ਸਾਈਡ ਤੇ ਜਿਹੜੀ ਨਾ ਜੋੜ ਕੇ ਰੱਖ ਦਿੰਦੇ ਆ ਉੱਪਰ ਉਹਨਾਂ ਲੈਸਾਂ ਦੇ ਵਿੱਚ ਤਾਂ ਕਿ ਜਿਹੜੇ ਕਲਰ ਵਗੈਰਾ ਪੂਰੇ ਹੋ ਜਾਣਗੇ ਔਰ ਇਹ ਵਾਲਾ ਸਮਝ ਲਓ ਕਿ ਇੱਥੋਂ ਸ਼ੈਂਪੂ ਰੱਖ ਕੇ ਇੰਝ ਕਰਕੇ ਆ ਸਾਰੇ ਸ਼ੈਂਪੂ ਜਿਹੜੇ ਨਾ ਅੱਜ ਨਵੇਂ ਜਿਹੜੇ ਨਾ ਲੈ ਕੇ ਆਇਆ ਔਰ ਫੀਡਰ ਜਿਹੜੇ ਨਾ ਉਹ ਲੈ ਕੇ ਆਇਆ ਫੇਸ ਵਾਸ਼ ਦੋ ਹੈ ਜਿਹੜੇ ਨਾ ਵੈਜ਼ਲੀਨ ਤੇਲ ਇਹ ਵਾਲੇ ਜਿਹੜੇ ਨਾ ਕੋਈ ਨੂਰ ਤੇਲ ਜਿਹੜੇ ਲੈ ਕੇ ਆਇਆ ਬਾਇਓ ਐਂਬਲਾ ਤੇਲ ਲੈ ਕੇ ਆਇਆ ਔਰ ਆ ਦੋ ਜਿਹੜੇ ਨਾ ਪਰਫਿਊਮ ਜਿਹੜੇ ਨਾ ਇਹ ਲੈ ਕੇ ਆਇਆ ਕਰੀਮਾਂ ਜਿਹੀ ਨਾ ਕੋਈ ਥੋੜ੍ਹੀ ਜਿਹੀ ਸੀ ਉਹ ਲੈ ਆਉਂਦੀਆਂ ਸੀ ਕੁਝ ਜਿਹੜੇ ਬਲੀਚਾਂ ਵਗੈਰਾ ਜਿਹੜੀਆਂ ਲੈ ਆਉਂਦੀਆਂ ਬਾਕੀ ਜਿਹੜੇ ਨੇ ਇਹ ਵਾਲੇ ਜਿਹੜੇ ਨਾ ਫਿਸ਼ਲ ਜਿਹੜੇ ਨਾ ਫਿਸ਼ਲ ਨਹੀਂ ਟੂਪਾਂ ਜਿਹੜੀ ਨਾ ਉਹ ਲੈ ਕੇ ਆਇਆ ਇਹ ਵਾਲੀਆਂ ਉਹ ਕਹਿੰਦੇ ਕਸਟਮਰ ਵਗੈਰਾ ਜਿਹੜੇ ਨਾ ਮੁੜ ਜਾਂਦੇ ਸੀ ਸੋਹਣੀ ਲੱਗ ਰਹੀ ਨਾ ਹੁਣ ਦੁਕਾਨ ਆਪਣੀ ਹਾਂ ਅੱਲਾ ਪਾਕ ਦਾ ਲੱਖ ਲੱਖ ਸ਼ੁਕਰ ਆ ਸਾਡੀ ਦੁਕਾਨ ਜਿਹੜੀ ਨਾ ਬਰੀਜ ਗਈ ਆ ਮੁਕੰਮਲ ਹੁਣ ਔਰ ਆ ਗੱਲੇ ਵਗੈਰਾ ਵੀ ਜਿਹੜੇ ਨਾ ਬਰੀਜ ਆਣਗੇ ਇੱਕ ਦਿਨ ਈਦ ਤੋਂ ਪਹਿਲਾਂ ਈਦ ਦਾ ਸਮਾਨ ਵਗੈਰਾ ਤੇ ਵੈਸੇ ਜਿਹੜੇ ਨਾ ਗਰਮੀ ਦੀ ਰੂਟੀਨ ਵਾਈਜ ਜਿਹੜੇ ਨਾ ਜੁੱਤੀਆਂ ਨੇ ਈਦ ਵਾਸਤੇ ਜਿਹੜੀ ਨਾ ਫੈਂਸੀ ਜੁੱਤੀਆਂ ਜਿਹੜੀਆਂ ਨਾ ਉਹ ਲੈ ਕੇ ਜਿਹੜੀ ਆਣੀਆਂ ਨੇ ਉਹਨਾਂ ਵਾਸਤੇ ਪੈਸੇ ਵਗੈਰਾ ਜਮ੍ਹਾਂ ਕਰਾਂਗੇ ਹੁਣ ਟੈਨਸ਼ਨ ਕੋਈ ਨੀ ਕੋਈ ਤੰਦੂਰਾਂ ਜਿਹੜੇ ਨੇ ਜਮ੍ਹਾਂ ਵਗੈਰਾ ਜਿਹੜੇ ਕਰਕੇ ਤੇ ਇਸੇ ਤਰ੍ਹਾਂ ਕਰਕੇ ਸਾਰਾ ਸਮਾਨ ਵਗੈਰਾ ਜਿਹੜੇ ਨਾ ਲੈ ਕੇ ਆਵਾਂਗੇ ਔਰ ਬਹੁਤ ਬਹੁਤ ਸ਼ੁਕਰੀਆ ਸਾਰਾ ਸਮਾਨ ਜਿਹੜਾ ਅੱਜ ਮੈਂ ਲੈ ਕੇ ਆਇਆ ਜੁੱਤੀਆਂ ਹੋ ਗਈਆਂ ਅਦਲਾ ਜਰਨਲ ਦਾ ਸਮਾਨ ਵਗੈਰਾ ਹੋ ਗਿਆ ਸਾਰਾ ਮੇਰੀ ਬੈਂਡ ਨੇ ਜਿਹੜੇ ਨਾ ਲੈ ਕੇ ਦਿੱਤਾ ਅੱਲਾ ਪਾਕ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ ਬਹੁਤ ਬਹੁਤ ਸ਼ੁਕਰੀਆ ਸਿਸਟਰ ਔਰ ਬੇਗਮ ਜੀ ਅੱਜ ਬਹੁਤ ਜ਼ਿਆਦਾ ਜਿਹੜਾ ਨਾ ਖੁਸ਼ ਹੈ ਮੈਂ ਕਿ ਸਾਰੇ ਬਹਿਣ ਭਾਈ ਦੱਸ ਦੇਵਾਂ ਕਿ ਮੇਰੀ ਬਹਿਣ ਨੇ ਸਾਰਾ ਸਮਾਨ ਜਿਹੜਾ ਅੱਜ ਦਾ ਲੈ ਕੇ ਦਿੱਤਾ ਹਾਂਜੀ ਔਰ ਇਹ ਵਾਲੀ ਜੁੱਤੀਆਂ ਜਿਹੜੀ ਨਾ ਹਾਲੇ ਤੱਕ ਮੈਂ ਹੁਣ ਲਾਣੀਆਂ ਨੇ ਇਹ ਵਾਲੀ ਜਿਹੜੀ ਨਾ ਲੈ ਕੇ ਆਇਆ ਜਿਵੇਂ ਕਿ ਉੱਥੇ ਤੁਹਾਨੂੰ ਵੀ ਲਾ ਕੇ ਜਿਹੜੀ ਦਿਖਾਈਆਂ ਸੀ ਇਹ ਵਾਲੀਆਂ ਤੇ ਇੱਥੇ ਜਿਹੜੀ ਨਾ ਬਲੈਕ ਵਿੱਚ ਨੁਮਾਨ ਬਲੈਕ ਦਿਖਾਈ ਇਹ ਵਾਲੀ ਜਿਹੜੀ ਨਾ ਬਲੈਕ ਜਿਹੜੀ ਨਾ ਜੁੱਤੀਆਂ ਲੈ ਕੇ ਆਇਆ ਔਰ ਇਹ ਵਾਲੀ ਮੈਂ ਇੱਥੇ ਜਿਹੜੀ ਨਾ ਜੋੜ ਲਵਾਂ ਜੋੜ ਕੇ ਫਿਰ ਜਿਹੜੀ ਨਾ ਤੁਹਾਨੂੰ ਜਿਹੜਾ ਸਾਰੇ ਦਿਖਾਉਂਦੇ ਔਰ ਇਹ ਵਾਲੇ ਦੂਸਰੇ ਜਿਹੜੇ ਨਾ ਬੱਚਿਆਂ ਦੀ ਜਿਹੜੀ ਨਾ ਜੁੱਤੀਆਂ ਇਹ ਲੈ ਕੇ ਆਇਆ ਸੀ ਇਹ ਵੀ ਸਭ ਤੋਂ ਅੱਛੇ ਵਾਲੀ ਜਿਹੜੀ ਨਾ ਲੈ ਆਉਂਦੀਆਂ ਲੋਕਲ ਇਹ ਵੀ ਨਹੀਂ ਲੈ ਕੇ ਆਇਆ ਅੱਛੀਆਂ ਲੈ ਕੇ ਆਇਆ ਕਿਉਂਕਿ ਲੋਕਲ ਜੁੱਤੀਆਂ ਜਿਹੜੀਆਂ ਪਈਆਂ ਹੋਈਆਂ ਨਾ ਉਹ ਐਦਲੀਆਂ ਜਿਹੜੀਆਂ ਪਈਆਂ ਨਾ ਉਹ ਵਿਕਦੀਆਂ ਨਹੀਂ ਇੱਥੇ ਗਾਹਕ ਕਹਿੰਦਾ ਅੱਛੇ ਤੋਂ ਅੱਛੀ ਜਿਹੜੀ ਨਾ ਹੋਵੇ ਔਰ ਐਦਲੀਆਂ ਜਿਹੜੀ ਨਾ ਛੋਟੀ ਬੱਚੀਆਂ ਲਈ ਜਿਹੜੀਆਂ ਜੁੱਤੀਆਂ ਵਗੈਰਾ ਜਿਹੜੀ ਨਾ ਇਹ ਵੀ ਲੈ ਕੇ ਆਇਆ ਇਹਨਾਂ ਨੂੰ ਜੋੜ ਲਾਉਣ ਬੁਕਰਮ ਦੇ ਗਾਹਕ ਜਿਹੜੇ ਨਾ ਮੁੜ ਜਾਂਦੇ ਸੀ ਬੁਕਰਮ ਜਿਹੜੀ ਨਾ ਉਹ ਵੀ ਲੈ ਕੇ ਆਇਆ ਚੇਪੀ ਵੀ ਜਿਹੜੀ ਨਾ ਉਹ ਵੀ ਲੈ ਕੇ ਆਇਆ ਔਰ ਮਹਿੰਦੀਆਂ ਜਿਹੜੀ ਨਾ ਖਤਮ ਹੋਈਆਂ ਹੋਈਆਂ ਸੀ ਮਹਿੰਦੀਆਂ ਜਿਹੜੀ ਨਾ ਉਹ ਲੈ ਕੇ ਆਇਆ ਚਾਰ ਡੱਬੇ ਜਿਹੜੇ ਨਾ ਮਹਿੰਦੀਆਂ ਦੇ ਲੈ ਕੇ ਆਇਆ ਖਾਨਾ ਜਿਹੜਾ ਨਾ ਫੁੱਲ ਹੋ ਗਿਆ ਮਹਿੰਦੀਆਂ ਨਾਲ ਇਸੇ ਤਰ੍ਹਾਂ ਕਰਕੇ ਕਾਫੀ ਸਾਰਾ ਸਮਾਨ ਵਗੈਰਾ ਬਾਕੀ ਜਿਹੜੇ ਸਮਾਨ ਦੀ ਸੈਟਿੰਗ ਕਰ ਲਈ ਔਰ ਪਹਿਲੇ ਜੁੱਤੀਆਂ ਜਿਹੜੀ ਨਾ ਸੀ ਇਸ ਤਰ੍ਹਾਂ ਕਰਕੇ ਜਿਹੜੀ ਜੋੜੀਆਂ ਸੀ ਲੇਕਿਨ ਬਾਅਦ ਜਿਹੜੇ ਨਾ ਬੇਗਮ ਨੇ ਆਈਡੀਆ ਦਿੱਤਾ ਵੀ ਇਸ ਤਰ੍ਹਾਂ ਕਰਕੇ ਜਿਹੜੀ ਜੁੱਤੀਆਂ ਜੋੜੀਆਂ ਐਂ ਪਿੱਛੇ ਹਟੀ ਇਹਦੀਆਂ ਜਿਹੜੀ ਦੁਕਾਨ ਦੀ ਕਿਉਂਕਿ ਇਹਦੀਆਂ ਵੀ ਇਸ ਤਰ੍ਹਾਂ ਜੋੜੀਆਂ ਵਾਕਿਆ ਹੀ ਇਸੇ ਤਰ੍ਹਾਂ ਜਿਹੜੀ ਨਾ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀਆਂ ਨਾਲੇ ਅਲਮਾਰੀ ਜਿਹੜੀ ਨਾ ਫੁੱਲ ਭਰੀ ਹੋਈ ਨਜ਼ਰ ਆ ਰਹੀ ਐਂ ਪਿੱਛੇ ਹਟੀ ਹੁਣ ਹੋਵੇ ਕਿੰਨੀਆਂ ਜ਼ਿਆਦਾ ਜਿਹੜੀ ਨਾ ਪਿਆਰੀ ਲੱਗ ਰਹੀਆਂ ਸੀ ਪਹਿਲੇ ਜਿਹੜੀ ਨਾ ਠੀਕ ਨਹੀਂ ਲੱਗ ਰਹੀਆਂ ਸੀ ਲੇਕਿਨ ਹੁਣ ਜਿਹੜੀ ਨਾ ਬਹੁਤ ਹੀ ਅੱਛੀਆਂ ਲੱਗ ਰਹੀਆਂ ਹਾਂ ਨਹੀਂ ਨਹੀਂ ਬੜੀਆਂ ਅੱਛੀਆਂ ਲੱਗ ਰਹੀਆਂ ਨੇ ਇਸ ਤਰ੍ਹਾਂ ਆਹ ਉਤਲੀਆਂ ਬਲੈਕ ਵੀ ਆਪਾਂ ਐਵੇਂ ਕਰ ਲਈਆਂ ਹਾਂਜੀ ਤੇ ਜੁੱਤੀਆਂ ਜਿਹੜੀ ਨਾ ਸਾਰੀਆਂ ਜੋੜਤੀਆਂ ਬੱਚਿਆਂ ਲਈ ਜਿਹੜੇ ਨਾ ਇਹ ਡਿਜ਼ਾਇਨ ਜਿਹੜੇ ਜੋੜਤੇ 12 ਪੀਸ ਜਿਹੜੇ ਨੇ ਲੈ ਕੇ ਆਏ ਸੀ ਔਰ 6 ਪੀਸ ਜਿਹੜੇ ਨਾ ਇਹ ਬੱਚਿਆਂ ਲਈ ਜਿਹੜੇ ਲਾਏ ਸੀ ਇਹ ਵੀ ਲਾਲ ਕਲਰ ਦੇ ਸੋ ਹੁਣ ਜਿਹੜੇ ਨਾ ਬਹੁਤ ਹੀ ਜ਼ਿਆਦਾ ਜਿਹੜੇ ਨਾ ਖੂਬਸੂਰਤ ਲੱਗ ਰਹੀ ਹੈ ਦੁਕਾਨ ਵੈਰੀ ਨਾਈਸ ਲੱਗ ਚਲ ਹੁਣ ਚਾਵਲ ਪੱਕ ਗਏ ਹਾਂਜੀ ਚਾਵਲ ਗਏ ਨਾ ਹਾਂ ਚਲ ਕੇ ਜਿਹੜੇ ਚਾਵਲ ਖੋਲਨੇ ਆ ਫਿਰ ਸਾਰੇ ਭੈਣ ਭਾਈ ਨੂੰ ਸਵੇਰ ਜਿਹੜੇ ਨਾ ਦਿਖਾਵਾਂਗੇ ਫਿਲਹਾਲ ਜਿਹੜੇ ਸਾਰੀਆਂ ਚੀਜ਼ਾਂ ਜਿਹੜੀ ਨਾ ਦਿਖਾਤੀਆਂ ਜਿਹੜੀ ਲੈ ਕੇ ਆਏ ਸੀ ਨਾ ਬਾਕੀ ਹੁਣ ਇਨਸ਼ਾਅੱਲਾ ਸਵੇਰੇ ਨਾਲ ਦੁਕਾਨ ਜਿਹੜੇ ਖੋਲਾਂਗੇ ਸ਼ਟਰ ਜਿਹੜੇ ਨਾ ਕਰਤਾ ਬੰਦ ਔਰ ਨੁਮਾਨ ਦੀ ਜਿਹੜੀ ਨਾ ਛੁੱਟੀਆਂ ਕਾਫੀ ਅੱਛੀਆਂ ਜਿਹੜੀ ਨਾ ਗੁਜ਼ਰ ਜਾਂਦੀਆਂ ਕਿਉਂਕਿ ਮਾਮੂ ਇਹਦੇ ਨੇ ਜਿਹੜੇ ਲੈਣ ਦਾ ਨਾ ਆਪਣਾ ਜਿਹੜਾ ਲੈਪਟਾਪ ਕੋਈ ਨਹੀਂ ਆਪਾਂ ਜਿਹੜੇ ਹੁਣ ਤੰਦੂਰਾਂ ਸੀਜ਼ਨ ਤੋਂ ਬਾਅਦ ਤੈਨੂੰ ਪਹਿਲਾਂ
चीनी तो मैंने थोड़ी बहुत जेड़ना पई है, लेकिन जेड़ना पत्ती वह जेड़ना खत्म हुई है वह सब तो पहले जेड़ना लै लें। मैं सवेरे फर्स्ट टाइम जेड़ना दुकाना बंद होती है हूँ ही जेड़ना लै लें। हाँ जी, तो समान लै लिया, सिर्फ जेड़ना पत्ती लई आ चीनी। मैं जे सुबह फर्स्ट टाइम की पई है फिर जेड़ना लै लवेंगे, कल जेड़ना पत्ती लै दी रस जेड़ना पे ने, कल जेड़ना पैकेट लिया से रस जेड़ा दो दिन जेड़ना समझ लो सुबह परसों का दिन कट जाने फिर जेड़ना लै लवेंगे। है लो पत्ती लै लो। और तंदूर जेड़े बेगम हूँ लिंबे ने उन्होंने मुंगर जेड़ना लाना से, लेकिन जेड़ना उधर फिर दुकान का समान वगैरह की जेड़ना सैटिंग करन हो गए इस करके जेड़ना रह गए, लेकिन सवेरे फर्स्ट टाइम जेड़ने उन्होंने मुंगर मार लवेंगे। ऐदलैन तो जेड़ना तकरीबन दो दफा जेड़ना और मुंगर मारना, चार दफा मुंगर जेड़ना मार लिया, क्योंकि बेगम ने अच्छ तीन दफा जेड़ने इन्होंने मुंगर वगैरह जेड़ना लाया, तो इन्होंने पांच या छह दफा जेड़ना मुंगर लगता। गर्मियों से जेड़ना सिर्फ तीन दफा मुंगर लगता, क्योंकि मिट्टी जल्दी तो जल्दी जेड़ना सुक जाती आड हो जाती, लेकिन अजकल ठंडा मौसम है ना इस करके जेड़ना पांच तो छह दफा जेड़ना मुंगर वगैरह लाना पैंता, ताकि जितनी देर तक तंदूर टोड़िया चू बाहर नहीं आते इन्होंने मुंगर जेड़ना लाई रखना होंगे। उस बाद जो बहर आ जाते फिर बैक साइड तो लमीना उपर कड़ा वगैरह फिर एंड से जेड़ना पोचा वगैरह जेड़ना ला के फिर तंदूर जेड़ना ओके होंगे ने। और सुबह फर्स्ट टाइम जेड़ना भाई दुकान खोल लवेगा, मैं सवेरे फर्स्ट टाइम काम यह करना कि तंदूरों ने मुंगर वगैरह जेड़ना ला के मुंज की जेड़ना यह सफाई करनी, मुंज जेड़ने लाजमन साफ करनी, काफ़ी देर ना इतने पई हुई और कचरा बनया खोता इस करके जेड़ना साफ करके इस जगह तो कचरा वगैरह मुका देना, और अदली साइड तो जेड़ना दूसरे वाण जेड़ना वह टोक के नलके से जेड़ना बे देना, बे के उन्होंने भी जेड़ना कुतर लेना, क्योंकि नाल क्योंकि दुकान की जी टेंशन वगैरह कोई नहीं, बाई सवेरे अठ बजे दुकान खोलेगा, रात को सत्त बजे जेड़ना बंद हो करेगी, गाहकों की रूटीन वाइज जेड़ना, क्योंकि ईद तिकर जेड़ना बाई इतें रहेगा ना, दुकान वगैरह की जेड़ सैटिंग वगैरह हो जाएगी, इन्हें भी जेड़ा तंदूर का सीजन वगैरह जेड़ना ला लवेंगे, क्योंकि दूसरा बाई इन्हें जेड़ना दुकान जेड़ना संभाली खोता, इस करके बाई ने आख्या मैं कि लै तेन आंता से तकरीबन भी हफ्ता एक जेड़ना को सैटिंग वगैरह जेड़ना दुकान की जेड़ना करा जा, तो लेकिन उन्होंने कहा कि जेड़ना को महीना डेढ़ महीना जेड़ना कद असं तंदूर का सीजन ला लवेंगे, क्योंकि मैं हूँ तंदूर का सीजन लाव ना तो दुकान रखनी पैनी है बंद, इस करके बाई ने कहा कि इतने महीना डेढ़ जेड़ना रहेगा ना, तो मैं जेड़ना इधर तंदूर का जेड़ना अच्छा खासा जे सीजन वगैरह जेड़ना, क्योंकि साल के दाने जेड़ने भी खाण के जेड़ना बना लवेंगा, कुछ इतने नकदा वगैरह ने जेड़ने भी अच्छे खासे माशाला जेड़ना बिक जाएंगे, प्रॉफिट हो जाएगी, नाल दुकान जेड़ना कर लेगी ग्रो, सीजन तंदूरों का जेड़ना महीने डेढ़ महीने चलना है, उस तो बाद खत्म हो जाएगा बाई उन्नी देर तक महीना डेढ़ रहेगा, उस तो बाद रेगुलर मैं जेड़ना पूरी गर्मियां जेड़ना दुकान ही खोलनी, जिमें कि दुकान में समोसे पकौड़े की जेड़ना खोली सी ना गर्मियों चौवे, फिर सुबह तो ला के शाम तक जेड़ना दुकान पर ही बहना, यही महीना डेढ़ जेड़ा तंदूरों का पीड़ा, महीना डेढ़ मैं तंदूर बना लवेंगा ना, क्योंकि इस करके जेड़ना जिमें कि मैंने कमेंट वगैरह आया से मैं पहले जिक्र किया कि तुम दुकान बनानी बनाई है तो फिर तंदूरों का काम क्यों करते पे हो, क्योंकि हूँ साल के दाने जेड़ने जिमें मुदर ने जिक्र किया ना बी 20 माणी अगर दाने साल के होने ना वो मुल लेने पवन 80,000 देने, इधरों एक महीने की मेहनत ना जेड़े ना वो साल के खाण के जेड़ना दाने अलहमदुल्ला जेड़ना बन जाने, मुड़ के हट के बंदा को 20-25-30,000 के तंदूर इतने नगद भी जेड़ना महीने डेढ़ जेड़ना वेच लेंदा, इस करके मेहनत जेड़ना कर रहा, क्योंकि मटीरियल जेड़ा सिर्फ मेरे को मिट्टी का ही नहीं आई, मुंज पहले की पई हुई सी टोए जेड़ना इतने जमीन है जेड़ बना लेने हाथों की मेहनत आ, इस करके जेड़ना साल दर जग जेड़ना बन जाता इधरों जेड़ना तो नगदा भी जेड़ना घर का खर्चा वगैरह जेड़ चलिया रहा, तो करके जेड़ना मैं सीजन जेड़ तंदूर का ला रहा, ईद का सीजन माशाला जेड़ा दुकान का भी लग जाएगा, ऐसा ऐसा जेड़ा समान वगैरह उनके जेड़ना पूरा हो जाएगा, मेहंदियाँ वगैरह हो गई ईद दुतियां वगैरह जेड़ भी लै आवेंगे, नाल कोई जेड़ा कोई प्लासकट का समान वगैरह जेड़ लै आवेंगे, नाल कोई खाण पीन वाली चीज़ा जेड़ा वो लै आवेंगे, आस्ता आस्ता सारा समान वगैरह जेड़ा मटीरियल फुल जेड़ना दुकान का करके जेड़ना रखांगे। और जी आज तो अला विलाग भी जेड़ना कर रहे हैं इतने खत्म, और किसी मेरे बहन भाई अगर गल कोई बुरी लगी हो तो मैं तय दिल तो जेड़ माजरत चाहना, अपना ढेर सारा ख्याल रखे जे दुआव याद रखे जे, इन्होंने दुआव के नाल दे इजाजत, अल्लाह हाफिज़।